श्री गुरु अर्जन देव जी दा अलाही वरदान। बख्शिश मेरे पिंड ते गुरु अर्जन देव महाराज जी दी। आओ चलिए पिंड बिलगे, देखिए बरात पंचम पातशाह जी दी। इतिहास लगभग 400 साल पुराना है, पर निशानियां अजे भी ने। आओ सी सारे रल चलिए इतिहासिक पिंड बिलगे ते माओ साहेब, जिस दे 400 साल पुराने अंश पे इतिहास नूं भाई साहब ने अपनी अंथक मेहनत खोज सदका संगतां दे सामने लिआंदा है। आओ असी भाई साहब दी जवानी सुनदे हां। बख्शिश मेरे पिंड ते गुरु अर्जन देव महाराज जी दी। बिलगे पिंड दा हर एक बसनीक यही गल आखदा है, मैं भी एहू आखदा हां, क्योंकि मैं भी बिलगे दा ही वसनीक हाँ। इस नगरी दी वड़ियाई इस करके है, ए गुरु अर्जन दे पातशाह जी दे बचना नाल वसी हुई नगरी है। गुरु अर्जन दे पातशाह जी ने अपने जीवन काल विच अनेकां नूं तारिया, कईयां दा उदार कीता। हर एक उस अस्थान नूं नमस्कार है जिथे गुरु महाराज जी ने अपने मुबारक चरण पाए। पर अज जिस नगरी की गल मैं तुहाडे नाल करांगा, कि ओ पवित्र धरती है जिथे धन गुरु अर्जन देव पातशाह जी अपने ब्याह समय अपनी बरात लेके आए। जे मैं इंज भी आखां कि पंचम पातशाह तक बाबा नानक जी की गल घर घर तक पुज गई सी, जदों ये बरात पिंड बिलगे विच आई होवेगी तो इस नगरी की शोभा किन्नी वध गई होवेगी। अज तो लगभग 400 साल पहला श्री गोइंदवाल साहिब तो गुरु अर्जन देव पातशाह जी की बरात टुरी सी। कई जगह पड़ा करद्या होया 18 हाड़ नूं ये बरात पिंड बिलगे विच पुजी। इस बरात विच बाबा बुढ़ा जी, भाई गुरदास जी, बाबा संघ जी, भाई मंझ जी, साई मियां मीर जी अते होर भी बहुत सारिया रबी रूहां सन। हुण ये धरती किन्नी क भागां वाली होवेगी जिथे ऐ रबी रूहां दो दिन रहियां ते भाई सत्ता ते बलवंडा जी दो दिन कीर्तन दियां अलाही तुना लांदे रहे। जे मैं इंज कह लवां दो दिन पिंड बिलगे विच देवतियां दी सभा लगी सी ते इह गल कोई अतकथनी नहीं होवेगी। जदों धन गुरु अर्जन देव पातशाह पिंड बिलगे विच आए, इह पिंड केवल सत्तां कुलियां विच वसदा सी ते इन्हां सत्तां कुलियां नूं भी हर साल अग लग जांदी सी। साढ़े पिंड दे बजुर्गां ने दसिया ये किसे महापुरशां दे बचन कीते हुए सन। बेगा जदों घर आया पिंड को थकेमे करके कुछ गुस्से करके उहदी माता ने पुछया कि किन्नी कु बगलिया आ। बेगा कहिंदा बथेरी अग लाया आ। बिलगे तो उहदे बचना तो हर साल अग लगनी शुरू हो गई। ਲੋਕਾਂ ਨੇ ਜੋ ਉਸ ਵੇਲੇ ਸੱਤ ਕੁਲੀਆਂ ਵਿੱਚ ਰਹਿੰਦੇ ਸੀ, ਉਹਨਾਂ ਨੇ ਗੁਰੂ ਸਾਹਿਬ ਦੀ ਅਤੇ ਸਾਰੀ ਹੀ ਬਰਾਤ ਦੀ ਬਹੁਤ ਸੇਵਾ ਕੀਤੀ। ਸੋ ਬਾਅਦ ਮੰਗਿਆ ਕਿ ਸਾਡੇ ਪਿੰਡ ਜੀ
ਅੱਗ ਲੱਗਦੀ ਆ ਸੋਹਣਾ ਵਰ ਦਿੱਤਾ, ਅੱਜ ਤੋਂ ਬਾਅਦ ਅੱਗ ਨਹੀਂ ਲੱਗੂਗੀ ਔਰ ਉਸ ਤੋਂ ਬਾਅਦ ਇਹ ਅੱਗ ਲੱਗਣੀ ਹੁਣ ਤੱਕ ਬੰਦ ਆ। ਪਰ ਪਿਆਰਿਓ, ਇਹਨਾਂ ਸੱਤਾਂ ਕੁੱਲੀਆਂ ਵਾਲਿਆਂ ਨੇ ਧੰਨ ਗੁਰੂ ਅਰਜਨ ਦੇ ਪਾਤਸ਼ਾਹ ਜੀ ਦੀ ਸੇਵਾ ਪਰਮੇਸ਼ਰ ਜਾਣ ਕੇ ਕੀਤੀ। ਕਿਸ ਢੰਗ ਨਾਲ ਸੇਵਾ ਕੀਤੀ ਹੋਵੇਗੀ ਕਿ ਸਾਰੇ ਬਰਾਤੀਆਂ ਦਾ ਮਨ ਮੋਹ ਲਿਆ। ਹੁਣ ਜਦੋਂ ਤੀਸਰੇ ਦਿਨ ਧੰਨ ਗੁਰੂ ਅਰਜਨ ਦੇ ਪਾਤਸ਼ਾਹ ਖੂਹੀ 'ਤੇ ਇਸ਼ਨਾਨ ਕਰਕੇ ਪੁਰਾਣੇ ਵਸਤਰ ਉਤਾਰ ਦਿੱਤੇ ਅਤੇ ਨਵੇਂ ਵਸਤਰ ਪਾ ਲਏ, ਪਿੰਡ ਵਾਲਿਆਂ ਹੱਥ ਜੋੜੇ, ਪਾਤਸ਼ਾਹ ਜੀ ਇਹ ਪੁਰਾਣੇ ਵਸਤਰ ਤੁਸੀਂ ਸਾਨੂੰ ਦੇ ਜਾਓ, ਅਸੀਂ ਤੁਹਾਡੀ ਨਿਸ਼ਾਨੀ ਜਾਣ ਕੇ ਰੱਖਾਂਗੇ। ਅਤੇ ਧੰਨ ਗੁਰੂ ਅਰਜਨ ਦੇ ਪਾਤਸ਼ਾਹ ਨੇ ਉਹ ਜਿਹੜੇ ਵਸਤਰ ਉਤਾਰੇ ਸਨ ਮੇਰੇ ਪਿੰਡ ਦੇ ਬਜ਼ੁਰਗਾਂ ਨੂੰ ਦੇ ਦਿੱਤੇ। ਫਿਰ ਇਹਨਾਂ ਗਰੀਬਾਂ ਹੱਥ ਜੋੜੇ, ਦਾਤਾ ਜੀ ਇੱਕ ਸਾਡਾ ਦੁੱਖ ਕੱਟ ਜਾਇਓ, ਕੋਈ ਕਰੋਪੀ ਹੈ ਸਾਡੇ ਪਿੰਡ ਤੇ, ਸੱਤ ਕੁੱਲੀਆਂ ਵਿੱਚ ਅਸੀਂ ਵਸਦੇ ਹਾਂ ਤੇ ਹਰ ਸਾਲ ਇਹਨਾਂ ਸੱਤਾਂ ਕੁੱਲੀਆਂ ਨੂੰ ਵੀ ਅੱਗ ਲੱਗ ਜਾਂਦੀ ਏ, ਅਸੀਂ ਘਰੋਂ ਬੇਘਰ ਹੋ ਜਾਂਦੇ ਹਾਂ। ਗੁਰੂ ਅਰਜਨ ਦੇ ਪਾਤਸ਼ਾਹ ਜੀ ਕਹਿਣ ਲੱਗੇ, ਓਏ ਭੋਲਿਓ, ਜਿੱਥੇ ਇੰਨੇ ਪਿਆਰ ਵਾਲੇ ਲੋਕ ਰਹਿੰਦੇ ਹੋਣ ਉਹ ਨਗਰੀ ਛੋਟੀ ਨਹੀਂ ਹੁੰਦੀ, ਉਹ ਪਿੰਡ ਛੋਟਾ ਨਹੀਂ ਹੁੰਦਾ। ਅੱਗ ਲੱਗਣੀ ਹੌਲੀ ਹੌਲੀ ਹਟ ਜਾਏਗੀ ਪਰ ਤੁਹਾਡਾ ਪਿੰਡ ਏਡਾ ਵੱਡਾ ਹੋਏਗਾ, ਸਤਿਗੁਰੂ ਜੀ ਕਿੱਡਾ ਕੁ ਵੱਡਾ ਹੋਏਗਾ। ਸਤਿਗੁਰੂ ਜੀ ਕਹਿਣ ਲੱਗੇ, ਤੁਹਾਡੇ ਪਿੰਡ ਵਿੱਚ ਪ੍ਰਵੇਸ਼ ਕਰਨ ਵਾਸਤੇ ਸੱਤ ਦਰਵਾਜ਼ੇ ਹੋਣਗੇ, ਆਓ ਫਿਰ ਮੈਂ ਤੁਹਾਨੂੰ ਪਿੰਡ ਬਿਲਗੇ ਦੇ ਦਰਸ਼ਨ ਕਰਵਾਵਾਂ, ਤੁਹਾਨੂੰ ਰਸਤਾ ਵੀ ਦੱਸ ਦੇਵਾਂ, ਕਿਉਂਕਿ ਤੁਹਾਡਾ ਦਿਲ ਕਰੇਗਾ ਉਸ ਧਰਤੀ ਦੇ ਦਰਸ਼ਨ ਕਰੀਏ ਜਿੱਥੇ ਇਹ ਅਲਾਹੀ ਵਰਦਾਨ ਵਰਤੇ ਨੇ, ਜਿੱਥੇ ਸੱਤਾਂ ਕੁੱਲੀਆਂ ਤੋਂ ਸੱਤ ਦਰਵਾਜ਼ੇ ਬਣ ਗਏ ਨੇ। ਪਿੰਡ ਬਿਲਗਾ ਫਲੌਰ ਤੋਂ ਨੂਰਮਹਿਲ ਰੋਡ 'ਤੇ 15 ਕਿਲੋਮੀਟਰ ਦੀ ਦੂਰੀ 'ਤੇ ਹੈ। ਹੁਣ ਅਸੀਂ ਨੂਰਮਹਿਲ ਰੋਡ 'ਤੇ ਜਾ ਰਹੇ ਹਾਂ। 13 ਕਿਲੋਮੀਟਰ ਜਾ ਕੇ ਪਿੰਡ ਮੁਆਈ ਆਇਆ ਹੈ। ਹੁਣ ਅਸੀਂ ਮੁਆਈ ਤੋਂ ਬਿਲਗੇ ਲਈ ਖੱਬੇ ਹੱਥ ਮੁੜ ਗਏ ਹਾਂ। ਇੱਥੋਂ ਬਿਲਗਾ 2 ਕਿਲੋਮੀਟਰ ਦੀ ਦੂਰੀ 'ਤੇ ਹੈ। ਇਹ ਬਿਲਗੇ ਪਿੰਡ ਦਾ ਪ੍ਰਾਤਨ ਦ੍ਰਿਸ਼ ਹੈ। ਸਾਡੇ ਪਿੰਡ ਦੇ ਵੱਡ ਵਡੇਰੇ ਇਹਨਾਂ ਸੱਤਾਂ ਕੁੱਲੀਆਂ ਵਿੱਚ ਹੀ ਵਸਦੇ ਸਨ। ਇਹ ਤੱਕੋ ਜੀ ਗੁਰੂ ਅਰਜਨ ਦੇਵ ਜੀ ਦਾ ਇਲਾਹੀ ਵਰਦਾਨ, ਕਈ ਕਿਲੋਮੀਟਰਾਂ ਵਿੱਚ ਵਸਿਆ ਹੋਇਆ ਸੰਘਣੀ ਆਬਾਦੀ ਵਾਲਾ ਦੁਆਬੇ ਦਾ ਸਭ ਤੋਂ ਵੱਡਾ ਪਿੰਡ ਬਿਲਗਾ। ਜਪਿਓ ਜਿਨੇ ਅਰਜਨ ਦੇਵ ਗੁਰੂ, ਜਪਿਓ ਜਿਨੇ ਅਰਜਨ ਦੇਵ ਗੁਰੂ, ਫਿਰ ਸੰਕਟ ਜੂਨ ਗਰਵ ਨਾ ਆਇਓ, ਫਿਰ ਸੰਕਟ ਜੂਨ ਗਰਵ ਨਾ ਆਇਓ। ਜਪਿਓ ਜਿਨੇ ਅਰਜਨ ਦੇਵ ਗੁਰੂ, ਜਪਿਓ ਜਿਨੇ ਅਰਜਨ ਦੇਵ ਗੁਰੂ,
फिर संकट जून गर्व नायो, फिर संकट जून गर्व नायो, जपे ओ जिन अर्जन देव गुरु। सोने सोने कर उचियां उचियां इमारतां, 30,000 दे करीब पिंड दी आबादी, 5 सरकारी स्कूल, 5 प्राइवेट स्कूल ते 7 बैंकां ने इत्थे, जिथे इस पिंड ने बहुत सारे रागी ढाडी प्रचारक कौम नू दित्ते ने, उत्थे 78 देश भगत इस पिंड दे होए ने जिन्हां ने देश दी आजादी लई कुर्बानी दित्ती। पिंड एडा वड्डा है, पिंड विच प्रवेश करन लई 7 दरवाजे ने। आओ फिर तुसी उना 7 दरवाजयां दे भी दर्शन करो। आओ तुहानूं दर्शन करवावां गुरुद्वारा पिपली साहिब दे। पिपली साहिब तां आखदे ने जदों मेरे दाता जी पिंड बिलगे विच आए, इत्थे एक पिपल दा दरख्त सी, उस पिपल दे दरख्त थले बैठे सन। उन्हां अपनी तैयारी भी कीती होएगी क्योंकि अज ओ लाड़े ने। पर कमाल दी गल है ਕਿਵੇਂ ਇਸ ਬਿਲਗੇ ਦੇ ਵਿੱਚ ਆਪਣੀਆਂ ਨਿਸ਼ਾਨੀਆਂ ਛੱਡ ਗਏ ਨੇ। ਅੱਜ ਵੀ ਉਹ ਪਿੱਪਲ ਦਾ ਦਰਖਤ ਤ੍ਰਿਵੇਣੀ ਦੇ ਰੂਪ ਵਿੱਚ ਮੌਜੂਦ ਹੈ ਅਤੇ ਬਹੁਤ ਹੀ ਪਿਆਰਾ ਅਸਥਾਨ ਬਣਿਆ ਹੋਇਆ ਹੈ। ਆਓ ਜੀ ਕਰੋ ਦਰਸ਼ਨ। ਇਹ ਅਸਥਾਨ ਗੁਰਦੁਆਰਾ ਪਿਪਲੀ ਸਾਹਿਬ ਹੈ। ਇਹ ਤ੍ਰਿਵੇਣੀ ਦਾ ਉਹੀ ਦਰਖਤ ਹੈ ਜਿਸ ਦੇ ਥੱਲੇ ਗੁਰੂ ਅਰਜਨ ਦੇ ਪਾਤਸ਼ਾਹ ਜੀ ਬੈਠੇ ਸਨ। ਕਰੋ ਦਰਸ਼ਨ। ਇਹ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਏ। ਤੁਸੀਂ ਗੁਰਦੁਆਰਾ ਸਾਹਿਬ ਦੇ ਬਾਹਰੀ ਦਰਸ਼ਨ ਕਰ ਰਹੇ ਹੋ। ਹੁਣ ਮੈਂ ਤੁਹਾਨੂੰ ਉਸ ਅਸਥਾਨ 'ਤੇ ਲੈ ਜਾਵਾਂਗਾ ਜਿੱਥੇ ਧੰਨ ਗੁਰੂ ਅਰਜਨ ਦੇ ਪਾਤਸ਼ਾਹ ਜੀ ਦੀ ਬਰਾਤ 2 ਦਿਨ ਰੁਕੀ। ਇਹ ਅਸਥਾਨ ਬਿਲਗੇ ਪਿੰਡ ਦੇ ਵਿਚਕਾਰ ਹੈ। ਆਪ ਜੀ ਉਸ ਅਸਥਾਨ ਦੇ ਬਾਹਰੀ ਦ੍ਰਿਸ਼ ਦੇਖ ਰਹੇ ਹੋ। आओ भागां वालियो, हुण मैं तुहानू दरबार दे अंदर ले जावां, ओ अस्थान दिखावां जिथे गुरु अर्जन देव पातशाह जी आप परमेश्वर बिलगे विच आ बैठे सन। नमस्कार है इस अस्थान नू। ऐ जो सामने तुसी देख रहे हो ना, ਇੱਥੇ ਗੁਰੂ ਅਰਜਨ ਦੇ ਪਾਤਸ਼ਾਹ ਜੀ ਬੈਠੇ ਸਨ।
ਇਹ ਉਹੀ ਅਸਥਾਨ ਹੈ ਜਿੱਥੇ ਗੁਰੂ ਕੇ ਕੀਰਤਨੀਏ ਭਾਈ ਸੱਤਾ ਤੇ ਬਲਵੰਡ ਜੀ ਨੇ ਕੀਰਤਨ ਦੀਆਂ ਅਲਾਹੀ ਧੁਨਾਂ ਲਾਈਆਂ ਸਨ। ਉਹ ਜ਼ਰੂਰ ਕਹਿੰਦੇ ਹੋਣਗੇ, ਤਖਤ ਬੈਠਾ ਅਰਜਨ ਗੁਰੂ ਸਤਿਗੁਰ ਕਾ ਖਿਵੇ ਚੰਦੋਆ, ਤਖਤ ਬੈਠਾ ਅਰਜਨ ਗੁਰੂ, ਤਖਤ ਬੈਠਾ ਅਰਜਨ ਗੁਰੂ, ਅਰਜਨ ਗੁਰੂ, ਅਰਜਨ ਗੁਰੂ, ਅਰਜਨ ਗੁਰੂ, ਅਰਜਨ ਗੁਰੂ, ਤਖਤ ਬੈਠਾ ਅਰਜਨ ਗੁਰੂ। ਇਹ ਉਹੀ ਖੂਹੀ ਹੈ ਜਿਸ ਖੂਹੀ ਤੇ ਮਹਾਂਪੁਰਸ਼ਾਂ ਤੇ ਗੁਰੂ ਅਰਜਨ ਦੇ ਪਾਤਸ਼ਾਹ ਜੀ ਨੇ ਇਸ਼ਨਾਨ ਕੀਤਾ ਸੀ। ਧੰਨ ਗੁਰੂ ਅਰਜਨ ਦੇ ਪਾਤਸ਼ਾਹ ਜੀ, ਆਪਣੇ ਸੋਹਣੇ ਵਸਤਰ ਆਪਣੇ ਹੱਥੀਂ ਸਾਡੇ ਪਿੰਡ ਦੇ ਬਜ਼ੁਰਗਾਂ ਨੂੰ ਦੇ ਰਹੇ ਨੇ। ਸੱਚ ਜਾਣਿਓ, ਅਸੀਂ ਭਾਵਨਾ ਬਣਾ ਕੇ ਹਰ ਰੋਜ਼ ਹੀ ਇਹਨਾਂ ਵਸਤਰਾਂ ਵਿੱਚੋਂ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰ ਲੈਂਦੇ ਹਾਂ। ਲੰਬੇਰਾ ਸਮਾਂ ਇਹਨਾਂ ਵਸਤਰਾਂ ਦੀ ਸੰਭਾਲ ਸੇਵਾ ਦਾਸ ਕਰਦਾ ਰਿਹਾ, ਤੱਕਿਆ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਕੇ। ਤੇ ਕਈ ਪ੍ਰੇਮੀ ਕਿੰਨਾ ਕਿੰਨਾ ਚਿਰ ਇਹਨਾਂ ਵਸਤਰਾਂ ਦੇ ਅੱਗੇ ਖਲੋਤੇ ਰਹਿੰਦੇ ਨੇ। ਕੀ ਤੱਕਦੇ ਹੋ? ਕਹਿੰਦੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ, ਅਸੀਂ ਪਿੰਡ ਵਾਲਿਆਂ ਨੇ ਇਹਨਾਂ ਵਸਤਰਾਂ ਨੂੰ 400 ਸਾਲ ਤੋਂ ਸੰਭਾਲ ਕੇ ਰੱਖਿਆ ਹੋਇਆ ਹੈ। ਇਹ ਚਾਂਦੀ ਦੀ ਅਲਮਾਰੀ ਵਿੱਚ ਪਏ ਨੇ। ਇਹ ਅਲਮਾਰੀ ਬਾਬਾ ਕੁੰਦਨ ਸਿੰਘ ਜੀ ਨਾਨਕਸਰ ਵਾਲਿਆਂ ਨੇ ਬਣਾ ਕੇ ਦਿੱਤੀ ਸੀ। ਇਹ ਤੁਸੀਂ ਦਰਸ਼ਨ ਕਰੋ, ਪਜਾਮਾ, ਦੁਸ਼ਾਲਾ, ਹਜ਼ੂਰੀਆ, ਸੇਲੀ, ਬਟੂਆ, ਰੁਮਾਲ, ਸਿਮਰਨਾ ਤੇ ਕੋਲ ਪਈ ਏ ਚੰਦਨ ਦੀ ਚੌਂਕੀ ਜਿਸ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਹਿੰਦੇ ਸਨ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਦੀਆਂ ਸਰੀਰਕ ਸ਼ੋ ਨਿਸ਼ਾਨੀਆਂ ਨੇ। ਆਓ ਪਿਆਰਿਓ, ਮੈਂ ਤੁਹਾਨੂੰ ਇਹਨਾਂ ਵਸਤਰਾਂ ਦੇ ਖੁੱਲੇ ਦਰਸ਼ਨ ਦੀਦਾਰੇ ਕਰਵਾਵਾਂ। ਇਹ ਚੰਦਨ ਦੀ ਚੌਂਕੀ ਹੈ, ਇਸ ਤੇ ਬੈਠ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਸ਼ਨਾਨ ਕਰਿਆ ਕਰਦੇ ਸਨ। ਉੱਪਰ ਸੋਨੇ ਦਾ ਪੱਤਰਾ ਚਾੜਿਆ ਹੋਇਆ ਏ, ਇਹ ਇਹਦੀ ਸੰਭਾਲ ਵਾਸਤੇ ਹੈ। ਇਹ ਤੁਸੀਂ ਤੱਕੋ, ਚੌਂਕੀ ਬਹੁਤ ਬਿਰਧ ਹੋ ਗਈ ਹੈ। ਇਹ ਤੁਸੀਂ ਦੇਖ ਰਹੇ ਹੋ ਨਾ, ਥੱਲੇ ਲਾਖ ਨਾਲ ਇਸ ਨੂੰ ਜੋੜਿਆ ਹੋਇਆ ਹੈ। ਇਹ ਲਾਖ ਨਾਲ ਤਾਂ ਜੋੜਿਆ ਹੋਇਆ ਏ ਕਿ ਅਸੀਂ ਇਹਦੀ ਸੰਭਾਲ ਕਰ ਸਕੀਏ। ਕਾਫੀ ਸਮਾਂ ਇਸੇ ਤਰ੍ਹਾਂ ਇਹਦੇ ਦਰਸ਼ਨ ਕਰਦੇ ਰਹੀਏ। ਇਹ ਕੁਝ ਟੁਕੜੇ ਨੇ, ਇਸ ਦੇ ਲੱਥ ਗਏ ਨੇ, ਪਰ ਅਸਾਂ ਸੰਭਾਲ ਰੱਖੇ ਨੇ। ਮੰਜੇ ਤੇ ਮੰਜੀਆਂ ਉਹੀ ਹੁੰਦੇ ਨੇ ਜਿਹੜੇ ਸਾਡੇ ਘਰਾਂ ਵਿੱਚ ਹੁੰਦੇ ਨੇ, ਪਰ ਜਦੋਂ ਉਹ ਮੰਜਾ ਗੁਰੂ ਘਰ ਆ ਜਾਂਦਾ ਏ, ਜਦੋਂ ਉਸ ਮੰਜੇ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋ ਜਾਂਦਾ ਏ, ਉਹ ਮੰਜਾ ਮੰਜੀ ਸਾਹਿਬ ਬਣ ਜਾਂਦਾ ਏ, ਕਿਉਂਕਿ ਸਤਿਗੁਰਾਂ ਦੇ ਸਰੀਰ ਨਾਲ ਛੋ ਗਿਆ ਏ। ਮੈਂ ਤੇ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ ਹਾਂ। ਮੈਨੂੰ ਸਮਾਂ ਮਿਲਿਆ ਏ, ਮੈਂ ਇਹਨਾਂ ਵਸਤੂਆਂ ਨੂੰ ਛੋ ਰਿਹਾ ਹਾਂ, ਤੁਹਾਨੂੰ ਦਰਸ਼ਨ ਕਰਵਾ ਕੇ ਤੁਹਾਡੀ ਖੁਸ਼ੀ ਲੈ ਰਿਹਾ ਹਾਂ।
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਤੁਹਾਨੂੰ ਸਰੀਰ ਕਰਕੇ ਤੇ ਅਸੀਂ ਨਹੀਂ ਤੱਕਿਆ, ਪਰ ਰਹਿਮਤਾਂ ਕਰਕੇ ਤੁਹਾਨੂੰ ਤੱਕ ਰਹੇ ਹਾਂ। ਕਰੋ ਦਰਸ਼ਨ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਚੋਲਾ ਹੈ, ਕੁੜਤਾ ਵੀ ਕਹਿ ਸਕਦੇ ਹੋ। ਬਹੁਤ ਬਿਰਧ ਹੋ ਗਿਆ ਏ, ਕਈ ਜਗ੍ਹਾ ਤੋਂ ਕੱਪੜਾ ਚੜ ਗਿਆ ਏ। ਲਗਭਗ 400 ਸਾਲ ਪਹਿਲਾਂ ਦੇ ਇਹ ਵਸਤਰ ਨੇ, ਅਕਸਰ ਕੱਪੜਾ ਹੈ। ਤੁਸੀਂ ਤੱਕੋ, ਮੈਂ ਦਰਸ਼ਨ ਕਰਵਾ ਰਿਹਾ ਹਾਂ। ਕੱਪੜਾ ਚੜਿਆ ਹੋਇਆ ਹੈ, ਪਰ ਇਸ ਦੀ ਸੰਭਾਲ ਵਾਸਤੇ ਅਸਾਂ ਇਸ ਦੇ ਨੀਚੇ ਹੋਰ ਕੱਪੜਾ ਲਾਇਆ ਹੋਇਆ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪਾਵਨ ਚੋਲਾ। ਜਿੰਨੀ ਵੀ ਨਿਸ਼ਾਨੀ ਹੈ ਸਾਡੇ ਕੋਲ, ਇਹ ਧੰਨ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਇਹ ਸੋਹਣਾ ਚੋਲਾ ਪਾ ਕੇ ਤੁਸੀਂ ਬਿਲਗੇ ਦੀਆਂ ਸੰਗਤਾਂ ਨੂੰ ਅਸੀਸਾਂ ਦੇ ਕੇ ਗਏ ਹੋ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਚੂੜੀਦਾਰ ਪਜਾਮਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਚੂੜੀਦਾਰ ਪਜਾਮਾ, ਜਦੋਂ ਕਦੀ ਅਸੀਂ ਇਸ ਨੂੰ ਖੋਲ੍ਹ ਕੇ ਦਿਖਾਉਂਦੇ ਹਾਂ ਨਾ, ਕੁੜਤਾ ਅਤੇ ਪਜਾਮਾ ਬਹੁਤ ਲੰਮਾ ਏ, ਪਤਾ ਲੱਗਦਾ ਏ ਕਿ ਸਤਿਗੁਰੂ ਜੀ ਕਿੰਨੇ ਕੁ ਜਵਾਨ ਹੋਣਗੇ। ਇਹ ਤੁਸੀਂ ਦੇਖੋ, ਕਈ ਜਗ੍ਹਾ ਤੋਂ ਕੱਪੜਾ ਚੜ ਗਿਆ ਏ, ਬਹੁਤ ਪੁਰਾਣਾ ਏ ਨਾ। ਇਹ ਦੇਖੋ, ਚੜ ਰਿਹਾ ਏ ਕੱਪੜਾ ਕਈ ਜਗ੍ਹਾ ਤੋਂ। ਇਹ ਤੱਕੋ ਜੀ, ਬੜਾ ਹੀ ਮੁਲਾਇਮ ਕੱਪੜਾ ਹੈ। ਹੱਥ ਲਾਉਂਦਿਆਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਤੇਰੀ ਯਾਦ ਆਉਂਦੀ ਏ, ਤੇ ਹਿਰਦੇ ਅੰਦਰ ਇੱਕ ਅਨੋਖੀ ਜਿਹੀ ਤਰੰਗ ਉੱਠਦੀ ਏ, ਪਾਤਸ਼ਾਹ ਮੈਂ ਤੇਰੇ ਵਸਤਰਾਂ ਨੂੰ ਛੋਹ ਰਿਹਾ ਹਾਂ। ਨਮਸਕਾਰ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ। ਇਹ ਗੁਰੂ ਅਰਜਨ ਦੇਵ ਜੀ ਦਾ ਦੁਸ਼ਾਲਾ ਹੈ। ਕਰੋ ਜੀ ਦਰਸ਼ਨ, ਗੁਰੂ ਅਰਜਨ ਦੇਵ ਜੀ ਦਾ ਦੁਸ਼ਾਲਾ, ਇਹ ਵੀ ਬਿਰਧ ਹੋ ਗਿਆ ਹੈ, ਅਕਸਰ ਕੱਪੜਾ ਹੈ ਨਾ। ਇਹ ਦੇਖੋ, ਕਈ ਜਗ੍ਹਾ ਤੋਂ ਰਫੂ ਕਰਵਾਇਆ ਹੋਇਆ ਹੈ, ਕਈ ਜਗ੍ਹਾ ਕੱਪੜਾ ਚੜ ਗਿਆ ਹੈ। ਹੁਣ ਸਤਸੰਗੀਓ, ਰਸ ਤੇ ਭਾਵਨਾ ਵਿੱਚ ਹੈ ਨਾ, ਅਸੀਂ ਤੇ ਭਾਵਨਾ ਬਣਾ ਕੇ ਤੱਕਦੇ ਹਾਂ। ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਜਦੋਂ ਤੁਸੀਂ ਬਿਲਗੇ ਵਿੱਚ ਆਏ ਹੋਵੋਗੇ ਤੇ ਇਹ ਦੁਸ਼ਾਲਾ ਤੁਸੀਂ ਆਪਣੇ ਮੋਢੇ ਤੇ ਰੱਖਿਆ ਹੋਏਗਾ। ਇਹ ਜੋ ਦਾਸ ਆਪ ਜੀਆਂ ਨੂੰ ਦਰਸ਼ਨ ਕਰਵਾ ਰਿਹਾ ਹੈ ਨਾ, ਇਹ ਸਤਿਗੁਰਾਂ ਦਾ ਹਜ਼ੂਰੀਆ ਹੈ, ਸੋਹਣਾ ਹਜ਼ੂਰੀਆ। ਉੱਪਰ ਸੋਹਣੀ ਸੋਹਣੀ ਕਢਾਈ, ਸੋਹਣੇ ਸੋਹਣੇ ਫੁੱਲ ਪਾਏ ਹੋਏ ਨੇ, ਕੈਸੀ ਮਨਮੋਹਕ ਸੁੰਦਰ ਕਢਾਈ ਹੈ। ਇਹ ਦੇਖੋ ਜੀ, ਸੋਹਣੀ ਕਢਾਈ, ਸੋਹਣੇ ਫੁੱਲ। ਕੱਪੜਾ ਤੇ ਬਹੁਤ ਮੁਲਾਇਮ ਹੈ, ਰੇਸ਼ਮ ਦਾ ਹੈ, ਤੇ ਰੇਸ਼ਮ ਦੇ ਤਾਗੇ ਨਾਲ ਉੱਪਰ ਸੁੰਦਰ ਕਢਾਈ ਕੀਤੀ ਹੋਈ ਹੈ। ਕਦੀ ਹਜ਼ੂਰ ਇਸ ਹਜ਼ੂਰੀਏ ਨੂੰ ਗਲ ਵਿੱਚ ਪਾ ਕੇ ਸਾਡੇ ਲਈ ਅਰਦਾਸਾਂ ਕਰਦੇ ਹੋਣਗੇ। ਪਿਆਰਿਓ, ਜੇ ਮੈਂ ਇੰਜ ਕਹਿ ਲਵਾਂ, ਮੈਂ ਕਈ ਵਾਰ ਇਸ ਤਰ੍ਹਾਂ ਵੀ ਭਾਵਨਾ ਬਣਾ ਕੇ ਤੱਕਦਾ ਹਾਂ, ਇਸ ਹਜ਼ੂਰੀਏ ਨੂੰ ਹਜ਼ੂਰ ਗਲ ਵਿੱਚ ਪਾ ਕੇ ਸਾਡੇ ਪਿੰਡ ਲਈ ਸੁੱਖਾਂ ਦੀਆਂ ਅਰਦਾਸਾਂ ਕਰਕੇ ਗਏ।
ਸਾਡੇ ਦੁੱਖ ਕੱਟ ਗਏ। ਇਹ ਧੰਨ ਗੁਰੂ ਅਰਜਨ ਦੇ ਪਾਤਸ਼ਾਹ ਜੀ ਦੀ ਸੇਲੀ ਹੈ, ਕੁੱਲਾ ਵੀ ਕਹਿ ਸਕਦੇ ਹਾਂ। ਤਿੱਲੇਦਾਰ ਪੱਗਾਂ ਤੇ ਥੱਲੇ ਕੁੱਲਾ ਰੱਖਿਆ ਹੁੰਦਾ ਸੀ। ਤਿੱਲੇਦਾਰ ਪੱਗਾਂ ਅੱਜ ਕੱਲ੍ਹ ਦੇ ਬੱਚੇ ਜ਼ਰੂਰ ਸੋਚਦੇ ਹੋਣਗੇ ਇਹ ਕੁੱਲਾ ਕੀ ਹੁੰਦਾ ਹੈ। ਪੁਰਾਤਨ ਸਮਿਆਂ ਵਿੱਚ ਜਦੋਂ ਰਾਜੇ ਮਹਾਰਾਜਿਆਂ ਦੇ ਬੱਚਿਆਂ ਦੇ ਵਿਆਹ ਹੁੰਦੇ ਸੀ ਨਾ, ਉਹ ਸਿਰ ਤੇ ਸੇਲੀਆਂ ਰੱਖ ਕੇ ਉੱਪਰ ਤਿੱਲੇ ਦੀਆਂ ਪੱਗਾਂ ਬੰਨ੍ਹਦੇ ਸਨ ਤੇ ਗੁਰੂ ਅਰਜਨ ਦੇਵ ਜੀ ਵੀ ਇਸੇ ਤਰ੍ਹਾਂ ਆਪਣੇ ਵਿਆਹ ਸਮੇਂ ਗੋਇੰਦਵਾਲ ਤੋਂ ਸੱਜ ਤੱਜ ਕੇ ਨਿਕਲੇ ਸਨ। ਇਹ ਸੇਲੀ ਹੈ ਜੀ ਗੁਰੂ ਅਰਜਨ ਦੇ ਪਾਤਸ਼ਾਹ ਜੀ ਦੀ। ਇਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਪਾਤਸ਼ਾਹ ਜੀ ਦਾ ਬਟੂਆ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਹੱਥਾਂ ਦਾ ਬਟੂਆ। ਇਹ ਵੀ ਬਹੁਤ ਬਿਰਧ ਹੋ ਗਿਆ ਹੈ, ਤਾਂ ਹੀ ਤੇ ਕੱਪੜਾ ਚੜ ਰਿਹਾ ਹੈ। ਪਰ ਅਸੀਂ ਸੰਭਾਲ ਬਹੁਤ ਕਰਦੇ ਹਾਂ, ਸਾਡੀਆਂ ਕਈ ਪੀੜ੍ਹੀਆਂ ਇਹਨਾਂ ਨੂੰ ਸਾਂਭਦੀਆਂ ਰਹਿਣਗੀਆਂ। ਅਸੀਂ ਤੁਸੀਂ ਦਰਸ਼ਨ ਕਰਦੇ ਰਵਾਂਗੇ। ਇਹ ਤੁਸੀਂ ਦਰਸ਼ਨ ਕਰੋ ਪਿਆਰਿਓ, ਗੁਰੂ ਅਰਜਨ ਦੇ ਪਾਤਸ਼ਾਹ ਜੀ ਦੇ ਹੱਥਾਂ ਦਾ ਰੁਮਾਲ ਕੈਸਾ ਸੁੰਦਰ ਰੁਮਾਲ ਹੈ, ਰੇਸ਼ਮ ਦੇ ਕੱਪੜੇ ਦਾ ਹੈ। ਧੰਨ ਗੁਰੂ ਪਾਤਸ਼ਾਹ, ਧੰਨ ਮੇਰੇ ਦਾਤਾ ਜੀ, ਕਦੀ ਇਸ ਰੁਮਾਲ ਨੂੰ ਤੁਸੀਂ ਹੱਥਾਂ ਵਿੱਚ ਲੈਂਦੇ ਹੋਵੋਗੇ। ਇਹ ਕੱਪੜਾ ਵੀ ਧੰਨ ਹੈ ਜੋ ਤੁਹਾਡੀ ਸੇਵਾ ਵਿੱਚ ਰਿਹਾ ਹੈ। ਇਹ ਗੁਰੂ ਅਰਜਨ ਦੇ ਪਾਤਸ਼ਾਹ ਜੀ ਦੇ ਹੱਥਾਂ ਦਾ ਸਿਮਰਨਾ ਹੈ। ਨਮਸਕਾਰ ਹੈ ਜੀ। ਕਦੀ ਗੁਰੂ ਅਰਜਨ ਦੇਵ ਜੀ ਦੇ ਹੱਥਾਂ ਵਿੱਚ ਹੁੰਦਾ ਹੋਏਗਾ, ਜਿਵੇਂ ਹੀਰੇ ਤੇ ਜਵਾਹਰਾਤ ਬਹੁਤ ਮਹਿੰਗੇ ਹੁੰਦੇ ਨੇ ਨਾ, ਇਹ ਕਪੂਰ ਦੇ ਸੁੱਚੇ ਮੋਤੀਆਂ ਦਾ ਹੈ। 20 ਮੋਤੀ ਨੇ, 20 ਮਣਕੇ ਨੇ ਇਸ ਸਿਮਰਨੇ ਦੇ। ਧੰਨ ਗੁਰੂ ਅਰਜਨ ਦੇ ਪਾਤਸ਼ਾਹ ਜੀ ਦੇ ਹੱਥਾਂ ਦਾ ਸਿਮਰਨਾ। ਜਦੋਂ ਮੈਂ ਆਪਣੇ ਪਿੰਡ ਦੇ ਮਾਣ ਮੱਤੇ ਇਤਿਹਾਸ ਦੀ ਖੋਜ ਕਰ ਰਿਹਾ ਸੀ ਤੇ ਮੇਰੀ ਇੱਛਾ ਸੀ ਮੈਂ ਵੱਧ ਤੋਂ ਵੱਧ ਉਹਨਾਂ ਪ੍ਰੇਮੀਆਂ ਨੂੰ ਮਿਲਾਂ ਜਿਹੜੇ ਮੇਰੇ ਪਿੰਡ ਦੇ ਇਤਿਹਾਸ ਤੇ ਗੁਰੂ ਮਹਾਰਾਜ ਜੀ ਦੀ ਬਰਾਤ ਬਾਰੇ ਜਾਣਕਾਰੀ ਰੱਖਦੇ ਨੇ। ਉਸ ਬਰਾਤ ਵਿੱਚ ਇੱਕ ਰੱਥ ਵੀ ਸੀ ਤੇ ਪਿਆਰਿਓ ਮੈਂ ਉਸ ਰੱਥ ਦੀ ਵੀ ਤਲਾਸ਼ ਕਰ ਲਈ ਤੇ ਆਓ, ਉਹ ਰੱਥ ਹੈ ਭਾਈ ਰੂਪ ਚੰਦ ਜੀ ਦੇ ਪਰਿਵਾਰ ਕੋਲ। ਜਦੋਂ ਮੈਂ ਉਹਨਾਂ ਦੇ ਪਰਿਵਾਰ ਵਿੱਚ ਗਿਆ ਉਹਨਾਂ ਨੇ ਬੜਾ ਹੀ ਮਾਣ ਦਿੱਤਾ ਭਾਈ ਬੂਟਾ ਸਿੰਘ ਹੋਰਾਂ ਨੇ। ਉਹਨਾਂ ਦੱਸਿਆ ਕਿ ਸਾਡੇ ਵੱਡ ਵਡੇਰੇ ਭਾਈ ਆਕੁਲ ਜੀ ਉਹ ਵੀ ਬਰਾਤ ਵਿੱਚ ਗਏ ਸਨ ਤੇ ਬਹੁਤ ਸਾਰਾ ਸਮਾਨ ਸਾਡੇ ਘਰ ਵਿੱਚ ਵੀ ਹੈ, ਆਓ ਫਿਰ ਉਹਨਾਂ ਦੇ ਵੀ ਦਰਸ਼ਨ ਕਰੋ। ਭਾਗਾਂ ਵਾਲਿਓ ਕਰੋ ਦਰਸ਼ਨ ਉਸ ਰੱਥ ਦੇ ਜਿਸ ਰੱਥ ਤੇ ਮੇਰੇ ਪਾਤਸ਼ਾਹ ਜੀ ਦੀ ਬਰਾਤ ਆਈ ਸੀ। ਗੋਇੰਦਵਾਲ ਤੋਂ ਆਪਣੀ ਸੋਹਣੀ ਬਰਾਤ ਲੈ ਕੇ ਇਸ ਰੱਥ ਤੇ ਤੁਰੇ ਸਨ। ਉਹੀ ਰੱਥ ਹੈ ਪਿੰਡ ਬਿਲਗੇ ਵਿੱਚ ਵੀ ਆਇਆ। ਇਸ ਰੱਥ ਬਾਰੇ ਤੁਹਾਨੂੰ ਦੱਸ ਦੇਵਾਂ, ਇੱਕ ਕਸ਼ਮੀਰ ਦੇ ਰਹਿਣ ਵਾਲੇ ਪ੍ਰੇਮੀ ਖੁਦਾ ਬਖਸ਼ ਨੇ ਸੋਹਣਾ ਰੱਥ ਤਿਆਰ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਭੇਟ ਕੀਤਾ ਸੀ।
ਇਹ ਜੋ ਤੁਸੀਂ ਤੱਕ ਰਹੇ ਹੋ ਨਾ, ਇਸ ਤੇ ਪੈਰ ਰੱਖ ਕੇ ਰੱਥ ਦੀ ਸਵਾਰੀ ਕੀਤੀ ਜਾਂਦੀ ਹੈ। ਧੰਨ ਮੇਰੇ ਦਾਤਾ ਜੀ, ਤੁਹਾਡੇ ਪਾਵਨ ਚਰਨ ਕਦੇ ਇੱਥੇ ਜ਼ਰੂਰ ਪੈਂਦੇ ਹੋਣਗੇ। ਮਾਤਾ ਗੰਗਾ ਜੀ ਨਮਸਕਾਰ ਹੈ, ਤੁਸੀਂ ਵੀ ਇੱਥੇ ਚਰਨ ਜ਼ਰੂਰ ਰੱਖਦੇ ਹੋਵੋਗੇ। ਤੁਸੀਂ ਅੱਗੇ ਤੱਕ ਰਹੇ ਹੋ ਨਾ, ਇੱਕ ਪੰਜਾਲੀ ਬਣੀ ਹੋਈ ਏ। ਇੱਥੇ ਦੋ ਬਲਦ ਅੱਗੇ ਲਾਏ ਜਾਂਦੇ ਸਨ। ਇਹ ਰੱਥ ਹੈ ਗੁਰੂ ਅਰਜਨ ਦੇ ਪਾਤਸ਼ਾਹ ਜੀ ਦਾ। ਇਹ ਖੜਾਵਾਂ ਨੇ ਜੀ ਧੰਨ ਗੁਰੂ ਅਰਜਨ ਦੇ ਪਾਤਸ਼ਾਹ ਜੀ ਦੀਆਂ। ਇਹ ਸਾਗਵਾਨ ਦੀ ਲੱਕੜ ਦੀਆਂ ਬਣੀਆਂ ਹੋਈਆਂ ਨੇ। ਇਹ ਕੀਲੀਆਂ ਢਿੱਲੀਆਂ ਹੋ ਗਈਆਂ ਨੇ, ਇੰਜ ਲੱਗਦਾ ਏ ਮੇਰੇ ਦਾਤਾ ਜੀ ਨੇ ਕਾਫੀ ਦੇਰ ਹੰਡਾਈਆਂ ਨੇ। ਇਹ ਇੱਕ ਖੜਾਮ ਹੈ, ਇਹ ਮਾਤਾ ਗੰਗਾ ਜੀ ਦੀ ਹੈ। ਕੈਸੀ ਸੁੰਦਰ ਖੜਾਮ ਹੈ, ਹਾਥੀ ਦੇ ਦੰਦ ਨਾਲ ਉੱਪਰ ਕਲਾ ਕਿਰਤੀ ਕੀਤੀ ਹੋਈ ਏ, ਕਮਾਲ ਦੀ ਕਲਾ ਹੈ। ਕਈ ਨਗ ਵਿੱਚੋਂ ਨਿਕਲ ਵੀ ਗਏ ਨੇ। ਆ ਜਦੋਂ ਹੁਣ ਮੈਂ ਹੱਥ ਫੇਰ ਰਿਹਾ ਹਾਂ ਨਾ, ਮਹਿਸੂਸ ਹੋ ਰਿਹਾ ਹੈ ਮਾਤਾ ਜੀ ਦੇ ਪੈਰ ਦੀ ਅੱਡੀ ਉੱਪਰ ਉਂਗਲਾਂ ਵੀ ਛਪੀਆਂ ਹੋਈਆਂ ਨੇ, ਮਹਿਸੂਸ ਹੋ ਰਿਹਾ ਹੈ। ਮਾਤਾ ਗੰਗਾ ਜੀ ਦੀ ਸੁੰਦਰ ਖੜਾਮ ਆ ਦਰਸ਼ਨ ਕਰੋ, ਵਾਹ ਜੀ ਕਮਾਲ ਹੈ। ਕੀਰਤਨ ਦੇ ਦਾਤੇ ਧੰਨ ਗੁਰੂ ਅਰਜਨ ਦੇ ਪਾਤਸ਼ਾਹ ਜੀ ਦੀ ਰਵਾਬ। ਇਹ ਉਹੀ ਰਵਾਬ ਹੈ ਜਿਸ ਰਵਾਬ ਦੇ ਨਾਲ ਮੇਰੇ ਦਾਤਾ ਜੀ ਕਦੀ ਹਰਿਮੰਦਰ ਵਿੱਚ ਬੈਠ ਕੇ ਕੀਰਤਨ ਕਰਿਆ ਕਰਦੇ ਸਨ। ਬੜੀ ਕਮਾਲ ਦੀ ਰਵਾਬ ਹੈ। ਇਸ ਦੀ ਵਿਸ਼ੇਸ਼ਤਾ ਹੀ ਇਹ ਹੈ, ਇਹ ਲੱਕੜ ਦੇ ਇੱਕੋ ਪੀਸ ਵਿੱਚੋਂ ਬਣੀ ਹੋਈ ਏ। ਇਸ ਦੀਆਂ ਤਾਰਾਂ ਵੀ ਚਮੜੇ ਦੀਆਂ ਨੇ। ਅਜੇ ਤੁਹਾਡੇ ਦੇਖਣ ਵਾਸਤੇ ਹੋਰ ਵੀ ਬਹੁਤ ਕੁਝ ਹੈ, ਪਰ ਇੱਕ ਗੱਲ ਮੈਂ ਤੁਹਾਨੂੰ ਦੱਸਣੋਂ ਰਹਿ ਨਹੀਂ ਸਕਦਾ। ਜਦੋਂ ਮੇਰੇ ਦਾਤਾ ਜੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਸ ਪਿੰਡ ਵਿੱਚ ਆਏ ਸਨ, ਉਹ ਦਿਨ ਤੇ ਮੈਂ ਨਹੀਂ ਦੇਖਿਆ, ਪਰ ਅੱਜ ਜਦੋਂ 18-19-20 ਹਾੜ ਦੇ ਉਹ ਦਿਨ ਆਉਂਦੇ ਨੇ, ਇਸ ਪਿੰਡ ਵਿੱਚ ਜਿਹੜਾ ਮਾਹੌਲ ਹੁੰਦਾ ਹੈ ਉਹ ਮੈਂ ਤੁਹਾਨੂੰ ਦੱਸਣੋਂ ਰਹਿ ਨਹੀਂ ਸਕਦਾ। ਰਿਸ਼ਤੇਦਾਰ ਆਉਣੇ ਸ਼ੁਰੂ ਹੋ ਜਾਂਦੇ ਨੇ, ਘਰਾਂ ਉੱਪਰ ਦੀਪਮਾਲਾ ਹੁੰਦੀ ਏ, ਇੰਜ ਲੱਗਦਾ ਏ ਜਿਵੇਂ ਹਰ ਕੋਈ ਉਡੀਕਦਾ ਹੋਵੇ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਅੱਜ ਤੁਸੀਂ ਬਿਲਗੇ ਵਿੱਚ ਆਉਣਾ ਏ ਤੇ ਸਾਡੇ ਘਰ ਵੱਲ ਵੀ ਨਿਗਾਹ ਮਾਰ ਦਿਓ। ਮਠਿਆਈਆਂ ਦੇ ਪਕਵਾਨ ਵੰਡੇ ਜਾਂਦੇ ਨੇ, ਬੀਬੀਆਂ ਗੁਰਬਾਣੀ ਵਿੱਚੋਂ ਘੋੜੀਆਂ ਦੇ ਸ਼ਬਦ ਗਾਉਂਦੀਆਂ ਨੇ। ਮੇਰੇ ਵੀਰ ਲਾਮਾਂ ਦਾ ਕੀਰਤਨ ਕਰਦੇ ਨੇ। ਹਰ ਪਹਿਲ ਲੀਲਾ ਪਰ ਬਿਰਤੀ ਕਰ ਲੈਣਾ
ਸੱਤ ਕੁੱਲੀਆਂ ਤੋਂ ਸੱਤ ਪਤੀਆਂ ਬਣੇ ਹੋਏ ਪਵਿੱਤਰ ਇਤਿਹਾਸਕ ਨਗਰ ਬਿਲਗਾ ਵਿਖੇ ਪੰਚਮ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਵਿਆਹ ਪੁਰਬ ਨੂੰ ਮਨਾਉਣ ਦੇ ਵਾਸਤੇ ਨਗਰ ਨਿਵਾਸੀ ਇਲਾਕਾ ਨਿਵਾਸੀ ਸੰਗਤਾਂ ਇਕੱਤਰ ਹੋ ਕਰਕੇ ਭਾਈ ਦਵਿੰਦਰ ਸਿੰਘ ਜੀ ਜੋ ਪਤਾ ਲੱਗੇ ਇਸ ਨਗਰ ਦੇ ਜੰਮਪਲ ਨੇ ਔਰ ਇਸ ਨਗਰ ਪ੍ਰਤੀ ਜੋ ਉਹਨਾਂ ਦੀ ਭਾਵਨਾ ਜੋ ਸ਼ਰਧਾ ਸਤਿਕਾਰ ਹੈ ਉਸ ਨੂੰ ਸਿਰ ਝੁਕਦਾ ਹੈ। ਆਪ ਹਰ ਸੰਗਰਾਂਦ ਦੇ ਉੱਤੇ ਆ ਕੇ ਕੀਰਤਨ ਕਰਨਾ ਜੇ ਵਿਦੇਸ਼ ਵਿੱਚ ਹੋਣ ਤੇ ਜੱਥੇ ਦਾ ਪ੍ਰਬੰਧ ਕਰਨਾ ਔਰ ਹਰ ਸਾਲ ਹੀ ਪਾਤਸ਼ਾਹ ਜੀ ਦੇ ਵਿਆਹ ਪੁਰਬ ਨੂੰ ਮਨਾਉਣ ਦੇ ਵਾਸਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਮਹਾਨ ਗੁਰਮਤਿ ਸਮਾਗਮ ਕਰਵਾ ਕੇ ਸੰਗਤਾਂ ਨੂੰ ਸ਼ਬਦ ਗੁਰੂ ਦੇ ਨਾਲ ਜੋੜਨਾ ਇੱਕ ਬਹੁਤ ਵੱਡੀ ਸੇਵਾ ਹੈ। ਐਸੇ ਗੁਰੂ ਕੇ ਕੀਰਤਨੀਏ ਜੋ ਦੇਸ਼ ਤੇ ਵਿਦੇਸ਼ ਵਿੱਚ ਕੀਰਤਨ ਰਾਹੀਂ ਪ੍ਰਚਾਰ ਰਾਹੀਂ ਸੰਗਤਾਂ ਨੂੰ ਜੋੜਦੇ ਨੇ, ਐਸੇ ਗੁਰੂ ਕੇ ਕੀਰਤਨੀਆਂ ਤੇ ਪੰਥ ਨੂੰ ਹਮੇਸ਼ਾ ਹੀ ਮਾਣ ਰਿਹਾ ਔਰ ਮਾਣ ਰਹੇਗਾ। ਤੇ ਪਿੰਡ ਵਿੱਚ ਕਿਸੇ ਬੱਚੇ ਨੂੰ ਵੀ ਪੁੱਛ ਲਓ ਨਾ ਵੀ ਅੱਜ ਇੱਥੇ ਕੀ ਹੈ, ਕਹਿੰਦੇ ਬਾਬੇ ਦਾ ਵਿਆਹ ਹੈ। ਵਿਆਹ ਵਾਲਾ ਮਾਹੌਲ ਇਸ ਪਿੰਡ ਵਿੱਚ ਹੁੰਦਾ ਏ, ਇੰਜ ਪ੍ਰਤੀਤ ਹੁੰਦਾ ਏ ਜਿਵੇਂ ਗੁਰੂ ਅਰਜਨ ਦੇਵ ਜੀ ਰਹਿਮਤਾਂ ਕਰਕੇ ਅੱਜ ਇਸ ਪਿੰਡ ਵਿੱਚ ਆਏ ਹੋਏ ਨੇ। ਸਾਰਿਆਂ ਦੇ ਸੋਹਣੇ ਸੋਹਣੇ ਕੱਪੜੇ, ਚਾਰੋਂ ਪਾਸੇ ਲੰਗਰ, ਹਰ ਕੋਈ ਗੁਰੂ ਅਰਜਨ ਦੇਵ ਜੀ ਦੀ ਜੈ ਜੈਕਾਰ ਕਰਦਾ ਫਿਰਦਾ ਏ। 18-19-20 ਹਾੜ ਨੂੰ ਇੰਜ ਲੱਗਦਾ ਏ ਜਿਵੇਂ ਹਰ ਇੱਕ ਘਰ ਦੇ ਵਿੱਚ ਵਿਆਹ ਹੋਵੇ। ਇਸ ਗੁਰੂ ਘਰ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈ। ਪ੍ਰਬੰਧ ਬਹੁਤ ਵਧੀਆ ਚੱਲ ਰਿਹਾ ਏ। ਸਾਨੂੰ ਪਿੰਡ ਵਾਲਿਆਂ ਨੂੰ ਹਰ ਇੱਕ ਪ੍ਰੋਗਰਾਮ ਵਿੱਚ ਬਹੁਤ ਵਧੀਆ ਸਹਿਯੋਗ ਮਿਲਦਾ ਹੈ। ਸੰਗਤ ਨੇ ਉਸ ਸਮੇਂ ਗੁਰੂ ਸਾਹਿਬ ਦੀ ਸੇਵਾ ਕੀਤੀ ਤਾਂ ਸਵੇਰੇ ਜਦੋਂ ਇਸ਼ਨਾਨ ਕਰਕੇ ਜਾਣ ਲੱਗੇ ਤਾਂ ਉਹਨਾਂ ਨੇ ਇਹ ਬਸਤਰ ਗੁਰੂ ਸਾਹਿਬ ਨੇ ਸੰਗਤ ਦੇ ਕਹਿਣ 'ਤੇ ਬਿਲਗੇ ਦੀ ਸੰਗਤ ਨੂੰ ਸੌਂਪ ਦਿੱਤੇ। ਗੁਰੂ ਅਰਜਨ ਦੇਵ ਜੀ ਦਾ ਅਲਾਹੀ ਵਰਦਾਨ ਹੈ ਕਿ ਅੱਜ ਸੱਤ ਕੁੱਲੀਆਂ ਤੋਂ ਜੋ ਸੱਤ ਕੁੱਲੀਆਂ ਤੋਂ ਸੱਤ ਦਰਵਾਜ਼ੇ ਸੁਸ਼ੋਭਿਤ ਹਨ।
बड़ी गुरु महाराज की बख्शिश है। जे अलाही वरदान ना हुंदा गुरु अर्जन देव जी का तो शायद अज सत कुलियां दे तौर पर असीं देखदे। जे मैं कहां कि गुरु जी की अपार कृपा सदका यह पिंड सारे पासे तरक्की दी राह ते है, तो असीं अरदास करिए कि आने वाले समय के भी ये जिहड़ा पिंड है होर तरक्की दी उड़ांगा भरदा भरदा अगे जा। ते सत संगीओ, आप संगतां दीआं असीसां द्वारा इलाके की संगत का सहयोग, पिंड दीआं सभा सोसाइटियां का सहयोग, दासरियां वल्लों भी कुछ कार्ज इत्थे चल रहे ने। विआह वाली रात नूं सलाना कीर्तन दरबार, हरेक संग्रांद दी रात नूं कीर्तन दरबार, अते संग्रांद दी रात नूं ही लोड़वंद परिवारां नूं महीने दा राशन। दविंदर सिंह भाजी हुणी इत्थे गुरद्वारे विधवा औरतां परिवारां नूं राशन पानी दिंदे हन। हरेक महीने दी महीने असीं भी उहनां दा पूरा सहयोग दिंदे हां। सारे परिवार बहुत खुश आ, जिहड़े गरीब आ उहनां लई ये चंगी स्कीम बनाई है। बहुत ही इन्हां नूं आसरा है, सच्चा पातशाह इन्हां नूं चढ़दी कला विच रखी। कुछ बच्चियां दी पढ़ाई दा प्रबंध, गुरबाणी दीआं पोथियां, इतिहासक किताबां ते कैसतां दी इक लाइब्रेरी भी है। भाई दविंदर सिंह सोढ़ी जी ने सानू बच्चियां नूं लाइब्रेरी दी जिम्मेवारी सौंपी हुई है। इस विच बहुत सारियां कैसटां अते किताबां हन। इस लाइब्रेरी विच हर कीर्तनिया दीआं कैसटां उपलब्ध हन। असीं सारे बच्चे स्कूल तो आ के शाम नूं 5 तों 7 बजे तक इस लाइब्रेरी दी सेवा निभा रहे हां। इतिहास दा जो प्राथम पन्ना है, जदों ये बरात मऊ साहिब पुजी ते बरात दा स्वागत करन वास्ते लोग एकत्र होए ने, इस बरात विच महापुरश साधु संत ने ते पिंड दा चौधरी फरोज माता गंगा जी दे पिता किशन चंद नूं परे लिजांदा है ते कहिंदा है, किशन चंद इन्हां साधुआं नाल अपनी बच्ची टोर देवेंगा, मेरी गल मन, किसे ना किसे तरीके इस बरात नूं तूं वापस कर दे, इस बरात नूं मोड़ दे। सियाणे लोग कहिंदे ने ना, माड़ी गल दिमाग ते छेती असर कर जाती है। वो पिंड दे लोकां कोल जांदा है, पुछदा फिरदा है, कोई एहो जी गल दसो जिहड़ी ये कर ना सकन ते बहाने नाल बरात वापस मोड़ दईए। ते पिंड वालियां की कीता है, एक जंड नूं घड़िया है, उपरों कीला नुमा बना दिता है, ते फिर गुरु अर्जन देव पातशाह जी दे कोल आए ने। कहन लगे, पातशाह साडे पिंड दी रीत है, जिहड़ा लड़का ब्याह आंदा है असीं उहदे कोलों कीला पटांदे हां, तुसीं पहलां घोड़े ते चढ़ के कीला पुटो, फिर असीं अपनी कुड़ी नाल तुहाडे टोरांगे। गुरु अर्जन देव जी कहिंदे, ओए भोलियो, कीले गडाई दे ने, कीले पटाई दे नहीं। वो कहिंदे, साडी ते ये पिंड दी रीत है, ये मर्जादा है। सतगुरु कहन लगे, चंगा वेई, फिर असी वापस मुड़ जांदे हां। ते कोल खलोते ने बाबा बुढ़ा जी, सोच रहे ने ये ते परमेश्वर ने, ये की नहीं कर सकते। हाथ जोड़े ते अगे हो गए, पातशाह कीला पुट दियो। सतगुरु घोड़े ते सवार होके हाथ विच लिया नेजा, ते प्यारियो इस नेजे नूं जोर देनी कीले दे विच बारिया, ते ओ कीला पुट दिता। कीला ते है नहीं सी, ਉਹ ਤੇ ਇੱਕ ਦਰਖਤ ਸੀ, ਕੀਲਾ ਤੇ ਪੁੱਟਿਆ ਗਿਆ। ਘੋੜੇ ਦੇ ਉੱਪਰ ਇੰਨਾ ਜ਼ੋਰ ਪੈ ਗਿਆ, ਸਤਿਗੁਰਾਂ ਦਾ ਘੋੜਾ ਸ਼ਹੀਦ ਹੋ ਗਿਆ।
ਕੀਲਾ ਤੇ ਪੁੱਟ ਦਿੱਤਾ। ਫਿਰ ਸਤਿਗੁਰੂ ਕਹਿਣ ਲੱਗੇ, ਚੰਗਾ ਬਈ, ਹੁਣ ਅਸੀਂ ਬਰਾਤ ਵਾਪਸ ਲੈ ਜਾਣੀ ਹੈ। ਇਧਰੋਂ ਮਾਤਾ ਗੰਗਾ ਜੀ ਦੇ ਪਿਤਾ ਜੀ ਕਿਸ਼ਨ ਚੰਦ, ਉਹਦਾ ਕੋਈ ਚੰਗਾ ਕਰਮ ਜਾਗ ਪਿਆ। ਆਪਣੀ ਬੱਚੀ ਹਰਹਾਂ ਨੂੰ ਕਹਿੰਦਾ ਏ, ਮਾਤਾ ਗੰਗਾ ਜੀ ਦੀ ਭੈਣ ਨੂੰ ਕਹਿੰਦਾ ਏ, ਬੱਚੀਏ ਇੰਜ ਕਰ, ਮੇਰੇ ਕੋਲੋਂ ਤੇ ਭੁੱਲ ਹੋ ਗਈ ਏ, ਤੂੰ ਹੁਣ ਕੋਈ ਉਪਰਾਲਾ ਕਰ, ਇਹ ਬਰਾਤ ਮੁੜਨੀ ਨਹੀਂ ਚਾਹੀਦੀ। ਮਾਤਾ ਗੰਗਾ ਜੀ ਦੀ ਭੈਣ ਹਰਹਾਂ ਸਖੀਆਂ ਸਹੇਲੀਆਂ ਨੂੰ ਨਾਲ ਲੈਂਦੀ ਏ ਤੇ ਜਾ ਕੇ ਗੁਰੂ ਅਰਜਨ ਦੇ ਪਾਤਸ਼ਾਹ ਜੀ ਦਾ ਤਰਲਾ ਕਰਦੀ ਏ। ਪਾਤਸ਼ਾਹ ਕਰੇ ਕੋਈ ਤੇ ਭਰੇ ਕੋਈ, ਜਾ ਕੇ ਤਰਲਾ ਕਰਦੀ ਏ, ਸਤਿਗੁਰੂ ਜੀ ਮੇਰੇ ਪਿਤਾ ਜੀ ਨੇ ਪਿੰਡ ਵਾਲਿਆਂ ਦੇ ਮਗਰ ਲੱਗ ਕੇ ਤੁਹਾਨੂੰ ਵਾਪਸ ਜਾਣ ਵਾਸਤੇ ਕਹਿ ਦਿੱਤਾ, ਪਰ ਇਹਦੇ ਵਿੱਚ ਮੇਰੀ ਭੈਣ ਦਾ ਤੇ ਕੋਈ ਕਸੂਰ ਨਹੀਂ ਹੈ। ਸਤਿਗੁਰੂ ਜੀ ਕਰੇ ਕੋਈ ਤੇ ਭਰੇ ਕੋਈ, ਇਹ ਵੀ ਤੇ ਗੱਲ ਚੰਗੀ ਨਹੀਂ ਨਾ ਹੈ। ਇਹਦੇ ਵਿੱਚ ਗੰਗਾ ਦਾ ਕੀ ਕਸੂਰ ਹੈ? ਮੇਰੀ ਬੇਨਤੀ ਪ੍ਰਵਾਨ ਕਰੋ, ਤੁਸੀਂ ਬਰਾਤ ਵਾਪਸ ਨਾ ਲੈ ਕੇ ਜਾਓ। ਤੇ ਕੋਲ ਖਲੋਤੇ ਬਾਬਾ ਬੁੱਢਾ ਜੀ ਸੁਣ ਰਹੇ ਸਨ, ਅੱਗੇ ਹੋ ਕੇ ਹੱਥ ਜੋੜਦੇ ਨੇ, ਪਾਤਸ਼ਾਹ ਮੇਰੀ ਬੇਨਤੀ ਮੰਨੋ, ਤੁਸੀਂ ਬਰਾਤ ਵਾਪਸ ਨਾ ਲਿਜਾਓ, ਤੁਸੀਂ ਵਿਆਹ ਕਰਵਾ ਲਓ। ਧੰਨ ਏ ਬਾਬਾ ਬੁੱਢਾ, ਜਿਹਦੀ ਗੱਲ ਗੁਰੂ ਵੀ ਨਹੀਂ ਮੋੜਦਾ। ਪਾਤਸ਼ਾਹ ਨੇ ਇੱਕ ਵਾਰੀ ਵੀ ਨਾਂ ਨਹੀਂ ਕੀਤੀ, ਕਹਿਣ ਲੱਗੇ ਚੰਗਾ ਬਈ ਕਰੋ ਫਿਰ ਪ੍ਰਬੰਧ। ਆਓ ਬਿਲਗੇ ਤੋਂ ਮਾਉ ਸਾਹਿਬ ਚੱਲੀਏ, ਇਹ ਰਸਤਾ ਮਾਉ ਸਾਹਿਬ ਨੂੰ ਜਾਂਦਾ ਹੈ। ਇਹ ਤੁਸੀਂ ਦਰਸ਼ਨ ਕਰੋ ਜੀ, ਇਹ ਕਿਸ਼ਨ ਚੰਦ ਜੀ ਦਾ ਘਰ ਹੈ, ਜਿਹਦੇ ਘਰ ਮਾਤਾ ਗੰਗਾ ਜੀ ਨੇ ਜਨਮ ਲਿਆ। ਇਹ ਉਹੀ ਘਰ ਹੈ ਜਿੱਥੇ ਮਾਤਾ ਗੰਗਾ ਜੀ ਨੇ ਆਪਣਾ ਬਚਪਨ ਗੁਜ਼ਾਰਿਆ। ਮਾਤਾ ਗੰਗਾ ਜੀ ਜੋ ਗੁਰੂ ਅਰਜਨ ਦੇਵ ਜੀ ਦੀ ਸੁਪਤਨੀ ਬਣੇ ਤੇ ਇਤਿਹਾਸ ਵਿੱਚ ਆਪਣੀ ਜਗ੍ਹਾ ਬਣਾਈ, ਉਹ ਮਾਤਾ ਗੰਗਾ ਜੀ ਜਿਹਦੀ ਕੁੱਖੋਂ ਹਰਗੋਬਿੰਦ ਪਾਤਸ਼ਾਹ ਨੇ ਜਨਮ ਲਿਆ, ਇਹ ਉਸ ਮਾਤਾ ਦਾ ਘਰ ਹੈ। ਨਮਸਕਾਰ ਹੈ ਇਸ ਘਰ ਨੂੰ। ਇਸ ਘਰ ਦੇ ਅੱਗੇ ਹੀ ਗੁਰੂ ਅਰਜਨ ਦੇ ਪਾਤਸ਼ਾਹ ਜੀ ਦੀ ਬਰਾਤ ਟੁਕੀ ਸੀ। ਤੁਸੀਂ ਮਾਤਾ ਜੀ ਦੇ ਘਰ ਦੇ ਬਾਹਰੀ ਦ੍ਰਿਸ਼ ਦੇਖ ਰਹੇ ਹੋ। ਮਾਤਾ ਗੰਗਾ ਜੀ ਦਾ ਪਾਵਨ ਘਰ, ਇਹ ਉਹ ਸਥਾਨ ਹੈ ਜਿੱਥੇ ਗੁਰੂ ਅਰਜਨ ਦੇਵ ਜੀ ਦਾ ਘੋੜਾ ਸ਼ਹੀਦ ਹੋ ਗਿਆ ਸੀ। ਕਿਉਂ ਸ਼ਹੀਦ ਹੋ ਗਿਆ? ਕਿਉਂਕਿ ਉਹ ਕੀਲਾ ਤੇ ਹੈ ਨਹੀਂ ਸੀ, ਉਹ ਤੇ ਇੱਕ ਜੰਡ ਸੀ। ਗੁਰੂ ਅਰਜਨ ਦੇਵ ਜੀ ਨੇ ਉਸ ਜੰਡ ਦੀ ਜੜ ਵਿੱਚ ਇੰਨੀ ਜ਼ੋਰ ਨਾਲ ਨੇਜਾ ਮਾਰਿਆ, ਘੋੜੇ ਉੱਪਰ ਜ਼ੋਰ ਇੰਨਾ ਪੈ ਗਿਆ ਕਿ ਉਹ ਸਹਾਰ ਨਾ ਸਕਿਆ, ਘੋੜਾ ਸ਼ਹੀਦ ਹੋ ਗਿਆ। ਤੁਸੀਂ ਦਰਸ਼ਨ ਕਰੋ, ਇਹ ਉਹ ਜਗ੍ਹਾ ਹੈ ਜਿੱਥੇ ਮੇਰੇ ਦਾਤਾ ਜੀ ਦਾ ਘੋੜਾ ਸ਼ਹੀਦ ਹੋ ਗਿਆ ਸੀ। ਆ ਇੱਕ ਇਤਿਹਾਸਕ ਖੂਹ ਹੈ, ਇਸ ਦੇ ਦਰਸ਼ਨ ਕਰੋ ਜੀ। ਇਸ ਦਾ ਪਿਛੋਕੜ ਇਹ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜ਼ਮੀਨ ਵਿੱਚ ਤੀਰ ਮਾਰਿਆ, ਪਾਣੀ ਨਿਕਲਿਆ, ਸਾਰੇ ਬਰਾਤੀਆਂ ਨੇ ਪੀਤਾ, ਅੱਜ ਇੱਥੇ ਖੂਹਾ ਬਣਿਆ ਹੋਇਆ ਹੈ। ਇਹ ਜੋ ਸਾਹਮਣੇ ਤੁਸੀਂ ਆਨੰਦ ਮਾਣ ਰਹੇ ਹੋ ਨਾ, ਇਹ ਉਹੀ ਸੁੰਦਰ ਅਸਥਾਨ ਹੈ
ਜਿੱਥੇ ਗੁਰੂ ਅਰਜਨ ਦੇਵ ਜੀ ਦੇ ਆਨੰਦ ਕਾਰਜ ਹੋਏ ਸਨ। ਉਸ ਅਸਥਾਨ ਦੇ ਅਸੀਂ ਤੁਹਾਨੂੰ ਬਾਹਰੀ ਦ੍ਰਿਸ਼ ਦਿਖਾ ਰਹੇ ਹਾਂ, ਕਰੋ ਉਸ ਦੇ ਬਾਹਰੀ ਦਰਸ਼ਨ। ਹੁਣ ਤੁਹਾਨੂੰ ਦਰਬਾਰ ਦੇ ਅੰਦਰ ਲੈ ਜਾਵਾਂ ਜਿੱਥੇ ਗੁਰੂ ਅਰਜਨ ਦੇ ਪਾਤਸ਼ਾਹ ਜੀ ਦੇ ਆਨੰਦ ਕਾਰਜ ਮਾਤਾ ਗੰਗਾ ਜੀ ਨਾਲ ਹੋਏ ਸਨ ਅਤੇ ਬਾਬਾ ਬੁੱਢਾ ਜੀ ਨੇ ਲਾਵਾਂ ਪੜੀਆਂ ਸਨ। ਆਓ ਚੱਲੀਏ ਦਰਬਾਰ ਵਿੱਚ, ਕਰੋ ਦਰਸ਼ਨ। ਇਹ ਜੋ ਸਾਹਮਣੇ ਅਸਥਾਨ ਤੁਸੀਂ ਤੱਕ ਰਹੇ ਹੋ ਨਾ, ਇਸ ਅਸਥਾਨ ਤੇ ਹੀ ਮੇਰੇ ਦਾਤਾ ਜੀ ਦੇ ਆਨੰਦ ਕਾਰਜ ਹੋਏ ਸਨ। ਨਮਸਕਾਰ ਹੈ ਇਸ ਅਸਥਾਨ। ਵਿਆਹੇ ਚੱਲੇ ਹੈ ਮੋਹੇ, ਵਿਆਹੇ ਚੱਲੇ ਹੈ, ਵਿਆਹੇ ਚੱਲੇ ਹੈ ਮੋਹੇ, ਵਿਆਹੇ ਚੱਲੇ। ਇਸ ਸਥਾਨ 'ਤੇ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਬਿਲਗੇ ਤੋਂ ਹੁੰਦੇ ਹੋਏ ਬਰਾਤ ਲੈ ਕੇ ਪਹੁੰਚੇ ਸਨ। ਉਹਨਾਂ ਦੇ ਆਨੰਦ ਕਾਰਜ ਮਾਤਾ ਗੰਗਾ ਜੀ ਨਾਲ ਇਸ ਸਥਾਨ 'ਤੇ ਹੋਏ ਹੈ। ਇਹ ਸਥਾਨ ਗੁਰਦੁਆਰਾ ਮੋਹ ਸਾਹਿਬ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਵਿਆਹ ਸਥਾਨ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਾਤਾ ਗੰਗਾ ਜੀ ਨੂੰ ਵਿਆਹੁਣ, ਬਿਲਗੇ ਤੋਂ ਚੱਲ ਕੇ ਬਿਲਗੇ ਨੂੰ ਬਖਸ਼ਿਸ਼ਾਂ ਕਰਦੇ ਹੋਏ ਪਿੰਡ ਮੋਹ ਸਾਹਿਬ ਪਹੁੰਚੇ। ਇੱਥੇ ਸਾਲ ਬਾਅਦ ਅੱਗੋਂ ਪਿੱਛੋਂ ਵੀ ਕੀਰਤਨ ਦਰਬਾਰ ਵੀ ਹੁੰਦੇ ਹਨ, ਜਿਨ੍ਹਾਂ ਵਿੱਚ ਭਾਈ ਦਵਿੰਦਰ ਸਿੰਘ ਸੋਢੀ ਜੀ ਦਾ ਬਹੁਤ ਵੱਡਾ ਸਾਨੂੰ ਸਹਿਯੋਗ ਹੈ। ਜੋ ਮੇਰੇ ਪਿੱਛੇ ਸੰਗਤਾਂ ਖੜੀਆਂ ਹਨ, ਇਹ ਸਾਡੇ ਮਾਤਾ ਗੰਗਾ ਜੀ ਸੇਵਾ ਸੁਸਾਇਟੀ ਦੇ ਸਿੰਘ ਹਨ। ਆਸ ਹੈ ਦਾਸ ਵੱਲੋਂ ਇਹ ਕੀਤਾ ਹੋਇਆ ਉਪਰਾਲਾ ਤੁਹਾਨੂੰ ਚੰਗਾ ਲੱਗਾ ਹੋਵੇਗਾ। ਜੀਵ ਭੁੱਲਣਹਾਰ ਹੈ, ਕਈ ਮੇਰੇ ਕੋਲੋਂ ਭੁੱਲਾਂ ਹੋ ਗਈਆਂ ਹੋਣਗੀਆਂ, ਪਰ ਤੁਸੀਂ ਮਾਫ਼ ਕਰ ਦੇਣਾ। ਪਰ ਮੇਰੇ ਲਈ ਅਰਦਾਸ ਜ਼ਰੂਰ ਕਰਨਾ, ਮੈਂ ਇਸ ਤਰ੍ਹਾਂ ਵੀ ਤੁਹਾਡੀ ਸੇਵਾ ਕਰਦਾ ਰਹਾਂ। ਗੁਰੂ ਅਰਜਨ ਦੇ ਪਾਤਸ਼ਾਹ ਜੀ ਦੇ ਚਰਨਾਂ 'ਤੇ ਹਜ਼ਾਰ ਵਾਰੀ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Wow.